देखो आए हैं 2015 का जिहड़ा वरा सी 1 जून तो साहिब श्री गुरु ग्रंथ साहब जी बुरज जवाहर सिंह वाले तो चोरी होए सी, ठीक है। उस तो बाद 24-25 सितंबर नूं पोस्टर्स लगे सी बरगाड़ी, ठीक है। उस तो बाद 11-12 अक्टूबर 15 नूं साहिब श्री गुरु ग्रंथ साहब दे अंग बरगाड़ी च खंडाए गए, ठीक है। उस तो सबसीक्वेंटली जिहड़ा तुहाडा उत्थों जिहड़े अंग ने सिख संगतां ने इकट्ठे करके अंडर पंथ प्रीत एंड अदर्स ये सारे कोटकपूरा चौंक च पहुँच गए, ठीक है जी। कोटकपूरा चौंक दे विच जा के इन्हां ने कहा जी वाजिब दी मंग सी कि जिहड़े दोषी फड़े जाने चाहीदे आ। फस्ट नाइट उस समय दे जिहड़े भी ऑफिसर सी उन्होंने इन्हां नाल गलबात करके तो इन्होंने भी अपनियां वो देतियां की नौ गिरफ्तारियां तो दे वर टेकन टू डिफरेंट डिफरेंट प्लेसिस। ये 12-13 रात की गल है। और जिहड़े पवित्र अंग सी उस टाइम थे वो अंग जिहड़ी कोटपूरा चौंक दे विच रखे हुए सी वो अंग उत्थों गायब हो गए। सम परसनस उन्होंने उन्होंने लपेटिया तो उत्थों गायब करते। तो साढ़े लिए एक नवा चैलेंज हो गया कि जिहड़ियां बेअदबियां हुई ने वो एक चीज़ है, जिहड़ा पहला गुरु ग्रंथ साहिब चोरी होना पोस्टर्स अंग खिड़ने बरगाड़ी तो एक नवा इशू कि जिहड़े अंग चौंक च सी वो भी गायब हो गए, जिस दे उत्ते ये सारे जथेबंदियां नैक्सट डे फिर आके 13 तरीक नूं चौंक दे विच दुबारा बैठ गए। जिहड़ा 12-13 रात नूं एक वारी चले गए सी अंग भी उत्थों चले गए तां पुलिस दे उत्ते एडमिनिस्ट्रेशन दे उत्ते साढ़े उत्ते ये प्रैशर आया कि जी मतलब ये जिहड़ा 115 अंग उत्थों लिया वो किधर गए। तो नैचुरली जिहड़े उत्थे धरना कर यार वो बैठे सी उन्होंने पुलिस दे इल्जाम लाए जी तुसीं उन्हें चक लो तुसीं गायब कर। तो दोबारा फिर उत्ते 13 तरीक नूं धरना लग असी रात नूं मैं पहला भी कह चुके हैं उन्होंने नाल कंटैक्ट अस्टैबलिश किया। कंटैक्ट अस्टैबलिश करके जिमें मैं दस्या बच्चे पहला फिर वह करके साड़ी उत्थे मेन यही सी मैं जी अंग जिहड़े ने दे आर नाओ पार्ट ऑफ इनवैसटीगेशन उन्होंने फर्द बरामदगी करके असी उन्हां तों जरूरी वाइटल जिहड़ियां कोई साइंटिफिक एविडेंस आ इकट्ठा कर सकदे। वह सारा इकट्ठा करन दे लई असी जिहड़ा ये अंग उन्हां तों डिमांड कर रहे सी वापस मंग रहे सी वह इस गल दे उत्ते आउंदे नहीं सी। कहिंदे साडे कोल नहीं है पंथप्रीत ढड्डरियां वाले ऑल दीज पीपल जिन्ने भी उत्थे मतलब इन्हां दोनों की वो मेन सी बाकी भी सारे सी बलजीत सिंह दादूवाल वाज देयर सुरजीत खोसा वाज देयर होर भी काफ़ी मौजूद सी। असी उन्हां नूं इक्को ही जिहड़ा इंसिस्ट करदे जी भी जिहड़े अंग इत्थों तुसीं हुण गायब कीते ने वह अंग सानूं वापस कर दो। ये बेअदबी एक नहीं हुण अगली बेअदबी शुरू हो गई है कि एक पास दे अंगां नूं असीं पालकी 'च लै गए दूजे पास ही उत्थों असीं अंग गैप करते ने एंड इहदा मतलब उन्हां दी फर्दर अंगां दी बेअदबी चालू है तो उहदे लई उन्ने ही भागी जिन्हां ने हुण गायब कीते ने वह भी उन्ने ही भागी ने। तो इस पॉइंट्स के उत्ते साडी इन्हां नाल नैक्सट नाइट जिहड़ी 13-14 नूं चलदी रही तो उहदे विच्चों इनिशियली बच्चे भी गए लेडीज़ भी गए सारा कुछ हो गया। तो सबसीक्वेंटली उत्थों सवेर नूं इन्हां नाल जद साडी ये गलबात हुई है तो फिर ये हो गया कि चंगा जी पहलां है कि चक लो सानूं जदों चक्कण तो बाद एक स्टेज लंघ गई लास्ट स्टेज के उत्ते वो कहिंदे जी हुण सानूं मतलब पहलां असीं हत्थ ला के दो असीं गिरफ्तारी दा फिर कहिंदे सानूं चक लो गिरफ्तार कर लो। जद चक के असीं गिरफ्तार कीता तां उस टाइम ते फस्ट टाइम जिहड़े धरनाकारी सी उदों तक जो एक मैनुअल च लिखा हुआ
ਪੁਲਿਸ ਦੀਆਂ SOPs ਬਣੀਆਂ ਹੋਈਆਂ ਨੇ ਕਿ ਧਰਨਾਕਾਰੀਆਂ ਪ੍ਰਦਰਸ਼ਨਕਾਰੀਆਂ ਜਾਂ ਮਜ਼ਮਿਆਂ ਨਾਲ ਕਿਸ ਤਰੀਕੇ ਨਾਲ ਡੀਲ ਕਰਨਾ ਉਹ ਸਾਰੇ ਅਸੀਂ ਕੰਟੈਕਟ ਅਸਟੈਬਲਿਸ਼ ਕਰਨਾ, ਉਹਨਾਂ ਨਾਲ ਗੱਲਬਾਤ ਕਰਨੀ, ਉਹਨਾਂ ਲੇਡੀਜ਼ ਬੱਚਿਆਂ ਨੂੰ ਕੱਢਣਾ, ਮੈਜਿਸਟਰੇਸੀ ਦਾ ਵਿੱਚ ਪ੍ਰੈਜੈਂਟ ਹੋਣਾ, DC ਸਾਹਿਬ ਕਮਿਸ਼ਨਰ ਵੀ ਰਾਤ ਨੂੰ ਆਏ, ਹੈਂਜੀ ਅਸੀਂ ਉੱਥੇ ਸੀ, ਮੈਂ ਉੱਥੇ ਸੀ, ਉਮਰਾਨਗਨ ਸਾਹਿਬ ਉੱਥੇ ਸੀ, IG ਜਤਿੰਦਰ ਜੈਨ ਸਾਹਿਬ ਉੱਥੇ ਸੀ, DIG ਅਮਰ ਸਿੰਘ ਚਾਲ ਅਤੇ SSP ਮਾਨ ਦੇਵਰ ਪ੍ਰੈਜੈਂਟ ਦੇ ਜਿਹੜੇ ਲੋਕਲ ਸੀ, ਅਸੀਂ ਤਾਂ ਬਾਹਰੋਂ ਨੈਗੋਸ਼ੀਏਟਰ ਜਾਂ ਬਾਹਰੋਂ ਆਏ ਹੋਏ ਸੀ। ਤੋ ਇਹਨਾਂ ਸਾਰਿਆਂ ਦੇ ਰਾਏ ਦੇ ਨਾਲ ਸਬਸੀਕੁਐਂਟਲੀ ਜਦ ਸਵੇਰ ਨੂੰ ਮਤਲਬ ਇਹ ਮੈਜਿਸਟਰੇਟ ਨੇ ਇਹਨਾਂ ਨੂੰ ਸਾਫ਼ ਪੜ੍ਹ ਕੇ ਸੁਣਾਇਆ ਕਿ ਜੀ ਐਸ ਪਰ ਆ ਅਤੇ ਨਾਓ ਦਿਸ ਇਜ਼ ਐਨ ਇਲੀਗਲ ਅਸੈਂਬਲੀ, ਅਤੇ ਇਲੀਗਲ ਅਸੈਂਬਲੀ ਨੂੰ ਹਟਾਉਣਾ ਉਹ ਪ੍ਰੋਪਰ ਪ੍ਰੋਸੀਜਰ ਫੋਲੋ ਗਿਆ ਉਹਨਾਂ ਨੂੰ। ਜਦ ਉਹਨਾਂ ਨੇ ਉਹਨਾਂ ਨਾਲ ਇਹ ਗੱਲ ਮੁੱਕ ਗਈ ਵੀ ਅੱਜ ਸਾਨੂੰ ਚੱਕ ਲਿਓ, ਜਦ ਅਸੀਂ ਉਹਨਾਂ ਨੂੰ ਚੱਕਣ ਲੱਗੇ ਹਾਂ ਜਾਂ ਪੁਲਿਸ ਦਾ ਅਤੇ ਧਰਨਾਕਾਰੀਆਂ ਦਾ ਫਸਟ ਕੰਟੈਕਟ ਹੋਇਆ, ਤਾਂ ਉਹਦੇ ਵਿੱਚ ਜਿਹੜੇ ਇਹ ਧਰਨਾਕਾਰੀ ਸੀ ਹੁਣ TV ਦੇ ਉੱਤੇ ਯਾਰ ਤੁਸੀਂ ਸਾਰਾ ਦੇਖ ਹੀ ਰਹੇ ਹੋ ਕਿ ਉਹ ਦੇਵਰ ਆਲ ਆਮ ਬਰਛੇ ਭਾਲੇ ਕਿਰਪਾਨਾ ਗੰਡਾਸੇ ਡੱਕ, ਤਾਂ ਉੱਥੇ ਜਦ ਇਹ ਹੋਇਆ ਫਿਰ ਪਾਣੀ ਪਰ ਛਾੜ ਹੋਈ ਹੈ, ਫਿਰ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਪਿੱਛੇ ਵੀ ਹਟੀ ਹੈ। ਧਰਨਾਕਾਰੀਆਂ ਨੇ ਪੁਲਿਸ ਨੂੰ ਇੱਕ ਵਾਰੀ ਪਛਾੜਤਾ ਸੀ, ਤੁਸੀਂ ਦੇਖਿਆ ਹੋਣਾ ਉੱਥੇ ਪੱਕੀ ਪੋਸਟ ਬਣੀ ਹੈ ਚੌਂਕ ਦੇ ਵਿੱਚ, ਉਹਦੇ 'ਚੋਂ ਕੱਢ ਕੇ ਪੁਲਿਸ ਵਾਲਿਆਂ ਨੂੰ ਵੱਢਿਆ ਟੁੱਕਿਆ ਜਾ ਰਿਹਾ, ਠੀਕ ਹੈ। ਅਤੇ ਇਸ ਸਾਰੇ ਹਾਲਾਤ ਤੋਂ ਬਾਅਦ ਜਦ ਗੱਡੀ ਨੂੰ ਵੀ ਅੱਗ ਲਾਤੀ ਅਤੇ ਥਾਣੇ ਦੀਆਂ ਕੰਧਾਂ 'ਤੇ ਅੱਗ ਲਈ, ਉਸ ਟਾਈਮ ਜਿਹੜੀਆਂ ਸਾਡੀਆਂ ਧੂੰਏ ਵਾਲੀਆਂ ਅਸੀਂ ਛੱਡਦੇ ਹਾਂ ਗੈਸ ਐਂਟੀ ਰਾਇਟ ਗਨਸ, ਉਹ ਫਿਰ ਫਾਇਰਿੰਗ ਕਰੀ ਗਏ ਧੂੰਏ ਵਾਲੇ, ਜਿਸ ਤੋਂ ਇਹ ਲੋਕ ਫਿਰ ਪਿੱਛੇ ਆਏ ਨੇ, ਫਿਰ ਪੁਲਿਸ ਨੇ ਇਹਨਾਂ ਨੂੰ ਭਜਾ ਖਦੇੜਿਆ। ਮੈਂ ਤੁਹਾਡੇ ਸਵਾਲ ਦਾ ਇਹ ਹੈ ਕਿ ਦੇਖੋ ਉਸ ਸਮੇਂ ਦਾ ਮਾਹੌਲ ਕੀ ਸੀ, ਅੱਜ ਜਦ ਅਸੀਂ 3.5 ਸਾਲ ਬਾਅਦ ਗੱਲ ਕਰਦੇ ਹਾਂ ਨਾ, 3.5 ਸਾਲ ਬਾਅਦ ਨਜ਼ਰ 2 ਮੰਥਸ ਇਟ ਵਿਲ ਬੀ 3 ਈਅਰਸ, ਉਸ ਟਾਈਮ ਮਾਹੌਲ ਕੀ, ਸਾਰਾ ਪੰਜਾਬ ਜਾਮ ਹੋ ਚੁੱਕਿਆ, ਜਗ੍ਹਾ ਜਗ੍ਹਾ ਜਾਮ ਸੀ, ਸਿੱਖ ਔਰ ਖਾਸ ਤੌਰ ਪੰਜਾਬੀ ਐਜੀਟੇਟਿਡ ਸੀ, ਹੈ ਸਰਕਾਰ 'ਤੇ ਔਰ ਖਾਸ ਤੌਰ ਦਾ ਪੁਲਿਸ ਤੋਂ, ਕਿਉਂਕਿ ਪੁਲਿਸ ਨੇ 5 ਮਹੀਨੇ 'ਚ ਗੁਰੂ ਗ੍ਰੰਥ ਸਾਹਿਬ ਜਿਹੜਾ ਚੋਰੀ ਹੋਇਆ ਸੀ ਉਹਨੂੰ ਲੱਭ ਨਹੀਂ ਸਕਦੀ ਸੀ, ਤੋ ਉਸ ਸਾਰੇ ਕਰਕੇ ਇੱਕ ਅਵਿਸ਼ਵਾਸੀ ਦਾ ਜਿਹੜਾ ਮਾਹੌਲ ਪੈਦਾ ਸੀ, ਜਿਹਨੂੰ ਧਿਆਨ 'ਚ ਰੱਖਦੇ ਉਸ ਸਮੇਂ ਦੀ ਸਰਕਾਰ ਨੂੰ ਲੋਕਾਂ 'ਚ ਕੌਨਫੀਡੈਂਸ ਬਣਾਉਣ ਦੇ ਲਈ ਕੁਛ ਕੇਸ ਨਹੀਂ ਹੁੰਦੇ, ਖਾਸ ਤੌਰ 'ਤੇ ਬੁੱਧ ਜਵਾਹਰ ਸਿੰਘ ਵਾਲਾ ਐਂਡ ਬਰਗਾ, ਇਹ CBI ਨੂੰ ਫਾਰਵਰਡ ਕਰਤੇ, ਠੀਕ ਹੈ। ਔਰ ਇਹ ਫਾਰਵਰਡ ਕਰਨ ਤੋਂ ਬਾਅਦ ਬਾਕੀ ਕੁਛ ਕੇਸ ਜਿਵੇਂ ਮੱਲ ਕੇਸ ਸੀ, ਗੁਰੂ ਸਰ ਭਗਤਾ ਸੀ, ਉਹ ਸਾਡੀ ਸਿੱਟ ਕੋਟ ਰਹੇ, ਗੁਰਦੇਵ ਪ੍ਰੇਮੀ ਨੂੰ ਮਾਰਨ ਵਾਲਾ ਕੇਸ ਸੀ ਜਿਹੜਾ, ਉਹ ਵੀ ਸਾਡੀ ਸਿੱਟ ਕੋਲ ਰਿਹਾ। ਸਬਸੀਕੁਐਂਟਲੀ 193 FIR ਟਾਰਗੇਟ ਕਿਲਿੰਗਸ ਹੋਈਆਂ ਸੀ, ਜਿਹੜੀ ਕਿ ਗੁਰਦੇਵ ਪ੍ਰੇਮੀ ਤੋਂ ਜਿਹੜੇ ਕੁਛ ਬੰਦੇ ਬਣੇ ਉਹਨਾਂ ਤੋਂ ਅੱਗੇ ਗੱਲ ਚੱਲੀ ਸੀ, ਉਹ ਵੀ ਇਸ ਸਿੱਟ ਕੋਲ ਸੀ। ਐਂਡ ਐਜ਼ ਲੇਟ ਐਜ਼ 6 ਮਹੀਨੇ ਪਹਿਲਾਂ 8 ਮਹੀਨੇ ਪਹਿਲਾਂ ਜਦ ਅਸੀਂ ਮੌੜ ਬਲਾਸਟ ਵੀ ਸਾਡੇ ਕੋਲ ਆ ਗਿਆ, ਤੋ ਇਹ ਸਬਸੀਕੁਐਂਟ ਉਸ ਸਮੇਂ ਦੇ ਮਾਹੌਲ ਦੇ ਮੁਤਾਬਕ ਉਹਨਾਂ ਨੇ ਉਹ ਫਾਰਵਰਡ ਕਰਤੀ, ਬਟ ਜਿਹੜਾ ਸਾਡੇ ਕੋਲ ਸੀ ਉਹਦੇ ਮੁਤਾਬਕ ਅਸੀਂ ਸਲੋਲੀ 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 ਅੱਜ ਤੱਕ ਇੱਥੇ ਪਹੁੰਚ ਗਏ। ਸਰ ਕਾਫੀ ਲੇਟ ਹੋ ਗਏ ਬਰਗਾੜੀ ਮਾਮਲੇ ਦੇ ਜਿਹੜੇ ਬੰਦੇ ਸੀ, ਕਾਰਨ ਕੀ ਰਿਹਾ ਸਰ ਉਹਦਾ, ਕੋਈ ਗਵਰਨਮੈਂਟ ਲੈਵਲ ਤੇ ਕੋਈ ਪ੍ਰੈਸ਼ਰ ਸੀ ਅਕਾਲੀ ਦਲ ਦੀ ਗਵਰਨਮੈਂਟ ਸੀ ਉਹਦੇ? ਦੇਖੋ ਆਏ ਆ ਅਕਾਲੀ ਦਲ ਗਵਰਨਮੈਂਟ ਵੇਲੇ ਪ੍ਰੈਸ਼ਰ ਬਹੁਤ ਸੀ ਵੀ ਲੱਭੋ, ਕਿਉਂਕਿ ਉਹਨਾਂ ਦੇ ਲਈ ਵੀ ਇਹ ਬੜਾ ਵੱਡਾ ਇਮੋਟਿਵ ਇਸ਼ੂ ਸੀ, ਠੀਕ ਹੈ ਜੀ, ਉਹਨਾਂ ਲਈ ਵੀ ਇਮੋਟਿਵ ਇਸ਼ੂ ਸੀ, ਸਿੱਖਾਂ ਲਈ, ਪੰਜਾਬੀਆਂ ਲਈ, ਸਾਰਿਆਂ ਲਈ, ਵਰਗਾਂ ਲਈ ਇਹ ਬੜਾ ਇਮੋਟਿਵ ਇਸ਼ੂ ਸੀ ਕਿ ਲੱਭੇ ਜਾਣ। ਔਰ ਉਸ ਤੋਂ ਬਾਅਦ ਵਾਲੀ ਜਿਹੜੀ ਮੌਜੂਦਾ ਸਰਕਾਰ, ਇਸ ਸਰਕਾਰ ਦੇ ਜਿਹੜੇ ਉਸ ਸਮੇਂ ਦੇ ਪ੍ਰਦੇਸ਼ ਪ੍ਰਧਾਨ ਸੀ,
जिहड़े मौजूदा सी एम साहब ने, इन्हां ने भी एक सद्भावना रैली करी सी एट बठिंडा, तो इन्हां ने भी उत्थे कसम खाधी सी भी असी, क्योंकि जब तक नहीं लभे सी भी बरगाड़ी दे दोषी ने जिहड़ी असी लभ के उन्हां नूं करांगे। तो दैट वे मैं ये बड़ा क्लीयरली कहना कि चाहे पहली सरकार सी चाहे ये सरकार सी, इन्हां दोनों का बहुत ही इस एंगल दे विच उन्हां दा बड़ा ये सी कि ये केस है जिहड़ा ये मानवता दे इस ये धर्मां दे इन्हां दे खिलाफ है, इहदी जड़ तक जाया जावे ते इहदे दोषी ने जिहड़े उह लभे जाण। देखो टाइम वाली मैं गल करदा, देखो टाइम सेम गल मैं परसनली किसी टीम मतलब पाए सी सज्जन तुहाडे नाल ते उन्हां नूं वी गल, लोकपाल दा टाइम मानयोग सुप्रीम हाई कोर्ट भी मैं यही बयान दूंगा भाई, देखो यू कैन नॉट फिक्स टाइम फ्रेम, सीधा होवे ना कोई सीधा साधा जिहा केस। हुण ये केस दे विच ट्रेस ही नहीं, ना मोबाइल आना ना लोकल दा ना कोई होर है, क्लोज्ड ग्रुप ने बंदे ने जिन्हें एक नूं पता दूजे ने करिया तीजे ने पता ही नहीं होगा। तो टाइम इन्वेस्टिगेशन नाले हो रहा, इन्वेस्टिगेशन यह जिहड़े ब्लाइंड केसिस होंदे ने उहनां दे विच जिवें जिवें इनफॉर्मेशन आउंदी रहिंदी है उहनां थ्योरीज दे उत्ते असीं कम करते रहिंदे हां। इनिशियली सर हुण जिहड़े दो गवाह मुकरन दी आ रही है जिहड़े ओह जस्टिस रणजीत सिंह केस ओह उहनां ने देखो मेरी गल सुणो, जिहड़े कोई गवाह मुकरमा कर रहे ने साडा कोई, आई एम हीयर फॉर बुरज जवाहर सिंह वाला एंड बरगाड़ी, ठीक है जी, वन नंबर टू ये उन्हां दे विच हिम्मत सिंह या जिहड़े कोई ए बी सी डी आ रहे ने इन्हां दा कोई रोल नहीं, ना वो साडी छे जिहड़ी मेरी तफतीश है सैक्रेटरी वाली उन्हां दे विच दे हैव नो रोल टू प्ले, दे आर नॉट माई, वो जस्टिस साहब की अपनी वो है, उन्हां दे विच उन्हां दा कोई रोल हो सकता या वो किवें मैनू नहीं पता, पर जिहड़ी साडी इन्वेस्टिगेशन है उन्हां दे विच साडा ये कोई गवाह नहीं है, जिहड़े साडे गवाह ने वह स्टैंड करते हैं, उन्हां दे प्रॉपर बयान होए हुए ने और वह बकायदा मतलब जद भी होगी कि मोगा दे विच चल रही है जिहड़ी साड़फूक वाले केसिस ने ते अदरवाइज उन्होंने प्रॉपर 164 दे बयान दे चुके ने, साडे जिहड़े तफ्ती सैक्रिलेज दे रिलेटेड जिहड़े गवाह ने साडे गवाह कायम ने और पूरे खड़े ने और उन्होंने अपने अपने बाप खुद जाके जजेस साहबान को अपने बयान दिते। सुनो साढ़े गवाह तो काफ़ी ने, मैं नंबर या दसा जो मैं लिस्ट दे दाँ तो कल जिहड़ियां इंट्रस्टड पार्टीज ने कल जाके उन्होंने तोड़ भन कर लग जाए उन्होंने मना लग जाने काफ़ी ने। देखो मेरी गल सुनो शुरुआत तो ने, ठीक है जी, साढ़े गवाह कई ने उन्होंने दसिया कई ने देखे, ठीक है, उस तो बाद साढ़े को इस किस्म के भी गवाह ने जिमें कागज़ बेचिया है जी, कागज़ दिता है, ठीक है, दैन जब असी इन्हों जगह के उत्ते गए हैं इन्हों असी लेके गए हैं, इन्होंने जो बयानात किए ने उन्हों गड्डियां फड़िया ने मोटरसाइकिल फड़े ने या जिथे इन्होंने गुरु ग्रंथ साहब रखे ने जिथे डिस्पोज ऑफ किए ने उन्हां गल्लां जगह दियां उन्हां लई असीं इंडिपेंडेंट दो दो गवाह रखे ने, तो मतलब सफिशिएंट नंबर ऑफ विटनेसेस एंड दे आर वेल। सर एक गवाह दा दावा है कि डेटा प्रीमियम लेके तुसीं बड़े सॉफ्ट रहे हो, तो पिछली सरकार दे सॉफ्ट रहे हो? नहीं नहीं ऐ नहीं हुंदा, असीं किसी प्रति भी सॉफ्ट नहीं हैगे ना रहे हां, मैं जिहड़ा बंदा कानून दे जिहड़ा बंदा कानून दे दायरे च जिहड़ा बंदा साडी उहदे च आ गया साडी सिट दी मतलब इन्वेस्टिगेशन दे विच फिगर हो गया उन्हूं असी कंकलूजन तक लेके गए, वो चाहे कोई डेरा प्रेमी हो, वो चाहे कोई सिख हो, वो चाहे कोई होर किसे दा भी रहा हो, मतलब है कि सरकार दा कितना ना कितना प्रेशर सी कि केस दे प्रति इन्वेस्टिगेशन टीम दे उत्ते। नहीं देखो किसी दे सरकार दा प्रेशर ये सी कि लभो, पर यह मैं ऑन रिकॉर्ड कहना मैनू अज तक ना पहला ना बाद च किसी ने फोन नहीं किया कि ये बंदे नू ना बुलाओ या इस संस्था नू ना, लेट मी बी ऑन रिकॉर्ड। सर तुसी हालात नू बहुत नजदीक नाल देखे कि लगदा नहीं कि ये मसला किसी होर तरीके नाल हल हो सकदा सी?
देखो आई है पुलिस मैं थोनू जी पहल दसी है भी अनफॉर्चुनेटली या जड़ा कुछ होया पुलिस ने अपने पुलिस ने तो सिविल एडमिनिस्ट्रेशन ने मौके दी में ठीक बड़ा मतलब संजीदगी नाल ते प्रॉपर तरीके नाल जो लिखिया किताब च उस तरीके नाल कोर्ट कपूरे च इनू हल करन दी कोशिश कीती है उत्थे दी जिहड़ा धरनाकारी सी उहनां नाल गलबात भी कीती है उहनां नू कोशिश भी कीती है कि इहनां नू प्रॉपर प्रोसीजर फॉलो करो उत्थे असीं प्रॉपर प्रोसीजर फॉलो कीता है गोली नहीं चली बैबल कला बैबल कला 17 किलोमीटर तो लेटस देखो यही पहले दिन तो यह त्रासदी है कि कोटकपूरा के बैबल कला इकट्ठा देखा जा रहा नो कोटकपूरा एक चीज है चौंक बैबल कला 17 किलोमीटर 16 किलोमीटर अवे कोई कंसर्न नहीं है वह तो सारे पंजाब लग गए धरने तो सारे पंजाब लग गए पर जिहड़ा मतलब असी डील कर रहे हैं या असी इन्ने बैठक कर रहे हैं वो जिथे प्रॉपर प्रोसीजर फॉलो हो रहे हैं ठीक है हुण ये तो एक ऑफिसर गया उत्थे उस ऑफिसर दे नाल यह उलझन तो नहीं हो गया बैबल कलां दैट इज़ अ डिफरेंट आस्पेक्ट बट बैबल कला तो कोटकपूरा एक नहीं मान सकते बैबल कला कोटकपूरा इज़ अ डिफरेंट आस्पेक्ट तकरीबन 122 मामले सामने आए हैं बीएसडी के जिन्हें 95 के करीब मामले जो है वो हल कर लेते हैं बरगाड़ी जवार वाला तो अलावा डेरे के कोई हक सामने आया इन्होंने सारे मामले देखो आए हैं मैं 122 और 95 बारे कमेंट नहीं कर सकता वो स्टेट या कमीशन उस वड्डे ओहदे लई कर रहा सी मेरे को ये दो मामले सी और सिंस ये एडजसेंट सी मलके एंड गुरु और भगता एंड दीज पीपल गॉट फिगर्ड इन दिस तो असी तो इन केसा दे विच इना दी जड़े इना दी शमूलियत पाई गई है डेरा प्रेमियों की तो इन दे विच असी प्रोसीड कीते देखो आए हैं लेट अस बी फ्रैंक 70-72 साल आजादी नू आज नू हो गए ने ठीक है तो मेरी भी अपनी मैं एज अ सैकेंड लैफ्टिनेंट आर्मी तो नौकरी शुरू की 82 ठीक है एंड दिस इज नाउ आई थिंक 36 साल हो गए 37 साल चल पे तो मैं ये पहला मौके ही नहीं है इस किस्म की कोई जे कोई होया होगा तो कदे लोकलाइज्ड कितने थोड़ा बहुत होया होना सैकोलॉजी दे इस किस्म का यूनीक केस सी जिथे ये तिने चारे केस ने मैं अज ही ये गल कहना कि बुरजवार सिंह वाला बरगाड़ी तो आ जिहड़ा तुहाडा की नाम मलके एंड गुरु सर भगता ये चार केस यूनीक किस्म के ने जिथे तैयारी की गई है ट्रैकी की गई है फिर उन्होंने प्रॉपर एग्जीक्यूट किया गया बाकी केसा का ये चार एक यूनीक किस्म के तो जे यूनीक किस्म के केस ने तो पहला आना तो कोई मसला नहीं ना बनता देखो आए हैं जथेबंदियों की जांच करना पोलिटिकल आउटफिट्स की जांच करना ਉਹ ਸਾਡੇ ਪੁਲਿਸ ਦੇ ਉਹਦੇ ਪੈਰਾਮੀਟਰਸ ਤੋਂ ਬਾਹਰ ਹੈ ਠੀਕ ਹੈ ਹਰ ਬੰਦੇ ਨੇ ਜਿੰਨੀ ਦੇਰ ਕਿਸੇ ਨੂੰ ਪ੍ਰੂਵ ਨਹੀਂ ਹੁੰਦਾ ਕਨਵਿਕਟ ਜਾਂ ਉਹ ਨਹੀਂ ਹੁੰਦਾ ਉਦੋਂ ਤੱਕ ਹਰ ਬੰਦਾ ਇਨੋਸੈਂਟ ਹੈ ਅਤੇ ਹਰ ਪਾਰਟੀ ਹਰ ਲੋਕਾਂ ਨੂੰ ਅਧਿਕਾਰ ਹੈ ਉਹ ਆਪਣੀ ਆਪਣੀ ਹੱਕ ਦੇ ਜਾਂ ਕਿਸੇ ਦੇ ਹੱਕ ਦੇ ਵਿੱਚ ਆਵਾਜ਼ ਉਠਾ ਸਕਦੇ ਨੇ ਪਰ ਠੀਕ ਹੈ ਇਹ ਜ਼ਰੂਰ ਹੈ ਵੀ ਜਿਹੜੇ ਸਾਡੇ ਇਨੀਸ਼ੀਅਲੀ ਆ ਦੋਵੇਂ ਭਰਾ ਰਡਾਰ 'ਤੇ ਸੀ ਡਿਊ ਟੂ ਵੇਰੀਅਸ ਰੀਜ਼ਨ ਤੋਂ ਮੈਂ ਤੁਹਾਨੂੰ ਕਾਰਨ ਦੱਸਦਾ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੀ ਕਿ ਕੇਸ ਪ੍ਰੋਪਰਟੀ ਬਣ ਗਏ ਸੀ ਆਪਣੇ ਕਿਤੋਂ ਇੱਥੇ ਬਰਗਾੜੀ ਜਾਂ ਪਰਚਾ ਹੋ ਗਿਆ ਦੇ ਵਰਗੇ ਤਾਂ ਕੋਈ ਹੱਕ ਨਹੀਂ ਸੀ ਕਿਸੇ ਨੂੰ ਵੀ ਉਹਨਾਂ ਨੂੰ ਉੱਥੋਂ ਚੱਕ ਕੇ ਕੋਟਕਪੂਰੇ ਲੈ ਕੇ ਜਾਓ ਅਤੇ ਉਸ ਤੋਂ ਬਾਅਦ ਕੋਟਕਪੂਰੇ ਤੋਂ 3-4 ਦਿਨ ਉਹਨਾਂ ਨੂੰ ਫਰਦਰ ਬੇਅਦਬੀਆਂ ਕਰੋ ਉੱਥੇ ਉਹ ਅੰਗ
ਸਾਡੇ ਨਾਲ ਸਹਿਮਤੀ ਨਾਲ ਕਿਤੇ ਨੇੜੇ ਦੇ ਗੁਰੂ ਘਰ ਪਹੁੰਚਾਉਣੇ ਬਣਦੇ ਸੀ, ਗੁਰੂ ਘਰ ਜਾਂ ਪਹੁੰਚ ਗਏ ਉੱਥੋਂ ਨਹੀਂ ਉਹ ਨਿਕਲਣੇ ਚਾਹੀਦੇ ਸੀ ਪ੍ਰੋਪਰ ਮਰਿਆਦਾ ਨਾਲ। ਸਬਸੀਕੁਐਂਟਲੀ ਮੈਂ ਜਦ ਇਹ ਅੰਗ ਸਾਨੂੰ ਬਾਅਦ 'ਚ ਮਿਲ ਗਏ ਸੀ ਜਿਹੜੇ ਇਹਨਾਂ ਦੇ ਰਾਹੀਂ ਹੀ ਪ੍ਰੋਡਿਊਸ ਹੋਏ ਸੀ, ਇਹ ਦੋਵੇਂ ਬ੍ਰਦਰਸ ਨੂੰ ਜਦ ਹੋਇਆ ਹੈ ਇਹ ਬ੍ਰਦਰਸ ਦੀ ਡਿਸਕਲੋਜ਼ਰ ਦੇ ਉੱਤੇ, ਅਤੇ ਜਿਹੜੇ ਕੁਛ ਉੱਥੇ ਬੰਦੇ ਸੀ, ਅੱਜ ਮੇਰੇ ਨਾਂ ਨਹੀਂ ਯਾਦ ਆ ਰਿਹਾ, ਸਾਮ ਬੇਅੰਤ ਸਿੰਘ ਐਂਡ ਆਲ, ਉੱਥੋਂ ਜਿਹੜੇ ਚੱਕ ਕੇ ਉੱਥੋਂ ਲੈ ਗਏ ਸੀ, ਕਿਸੇ ਦੇ ਘਰੇ ਰੱਖਤੇ ਸੀ ਇਹ, ਠੀਕ ਹੈ ਜੀ। ਤਾਂ ਉੱਥੋਂ ਫਿਰ ਇਹ ਰਿਕਵਰ ਕਰਕੇ ਤੱਕ ਆਪਣਾ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਪਹੁੰਚਾਏ ਨੇ। ਨੈਕਸਟ ਡੇ ਮੈਂ ਜਾ ਕੇ, ਮੇਰੇ ਕੋਲ ਉਹਨਾਂ ਨੂੰ ਜਾ ਕੇ ਅਸੀਂ ਕੋਸ਼ਿਸ਼ ਕੀਤੀ ਸੀ ਵੀ ਉਹਨਾਂ ਦੇ ਵਿੱਚੋਂ ਕੁਛ ਨਾ ਕੁਛ ਅਸੀਂ ਫਿੰਗਰਪ੍ਰਿੰਟਸ ਲਈਏ, ਕੋਈ ਹੋਰ ਲਈਏ, ਜਿੱਥੋਂ ਸਾਨੂੰ ਕੁਛ ਗੱਲਾਂ ਕਲੀਅਰ ਹੋਈਆਂ ਸੀ ਵੀ ਇਹ ਕਿਸੇ ਤਿਰਛੀ ਜੀ ਉਹਦੇ ਨਾਲ ਜਾਂ ਕਿਸੇ ਕਰਦ ਨਾਲ ਜਾਂ ਇਸ ਕਿਸਮ ਨਾਲ ਕੱਟੇ ਹੋਏ ਨੇ ਉਹ, ਠੀਕ ਹੈ। ਅਤੇ ਉਹ ਅੱਜ ਵੀ ਉੱਥੇ ਸ਼੍ਰੀ ਮੁਕਤਸਰ ਸਾਹਿਬ ਜਿਹੜਾ ਆਪਣਾ ਹੈ ਗੁਰਦੁਆਰਾ ਸਾਹਿਬ ਉੱਥੇ ਸੁਸ਼ੋਭਿਤ ਨੇ, ਔਰ ਉਹ ਔਨ ਕਾਲ ਨੇ। ਜਦ ਕੱਲ੍ਹ ਨੂੰ ਇਹ ਕੇਸ ਚੱਲੂਗਾ, ਚਾਹੇ ਉਹ CBI ਕੋਲ ਜਾਵੇ ਜਾਂ ਜਗਿਆ ਹੋਇਆ, ਤਾਂ ਐਜ਼ ਕੇਸ ਪ੍ਰੋਪਰਟੀ ਮੈਨੇਜਰ ਸਾਹਿਬ, ਮੁੱਖ ਗ੍ਰੰਥੀ ਸਾਹਿਬ ਫਤਿਹਗੜ੍ਹ ਆਪਣਾ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਦੇ, ਉਹਨਾਂ ਨੂੰ ਕੋਰਟ ਦੇ ਵਿੱਚ ਪ੍ਰੋਡਿਊਸ ਕਰਨਗੇ। ਦੇਖੋ ਇਹ ਤਾਂ ਮੰਨਿਆ ਹੀ ਜਾਣਾ ਚਾਹੀਦਾ ਵੀ ਦੇਖੋ ਜਦ ਤੁਸੀਂ ਜੇ ਐਜ਼ ਅ ਗੁੱਡ ਸਿਟੀਜ਼ਨ, ਐਜ਼ ਅ ਲਾਅ ਅਬਾਈਡਿੰਗ ਸਿਟੀਜ਼ਨ, ਮੇਰਾ ਫਰਜ਼ ਬਣਦਾ ਕਿ ਜੇ ਕੋਈ ਕਿਸੇ ਕ੍ਰਾਈਮ ਹੋ ਜਾਂਦਾ ਹੈ ਜੀ, ਉਸ ਕ੍ਰਾਈਮ ਨੂੰ ਰਿਪੋਰਟ ਕੀਤਾ ਜਾਵੇ, ਉਸ ਤੋਂ ਬਾਅਦ ਕ੍ਰਿਮੀਨਲ ਜਸਟਿਸ ਸਿਸਟਮ ਨੂੰ ਹੈਲਪ ਕੀਤੀ ਜਾਵੇ, ਠੀਕ ਹੈ। ਅਤੇ ਫਰਜ਼ ਤਾਂ ਇਹ ਬਣਦਾ ਸੀ ਵੀ ਜੇ ਪਹਿਲਾਂ ਤਾਂ ਅੰਗ ਜਿੱਥੇ ਪਏ ਸੀ ਉੱਥੇ, ਫਿਰ ਉਸ ਤੋਂ ਬਾਅਦ ਚਲੋ ਕੋਈ ਨਹੀਂ ਗੁਰਦੁਆਰਾ ਸਾਹਿਬ ਲਏ, ਫਿਰ ਗੁਰਦੁਆਰਾ ਸਾਹਿਬ ਗਿਣੇ ਗਏ ਨੇ, ਸੰਘਿਆ ਹੋਈ ਆ, ਉੱਥੇ ਪਏ ਰਹਿਣ ਦਿੱਤੇ ਜਾਂਦੇ। ਉੱਥੋਂ ਜਿਹੜਾ ਮਾਹੌਲ ਕਿਉਂ ਖਰਾਬ ਹੋਇਆ, ਬਰਗਾੜੀ ਤੋਂ ਜਿਹੜੇ ਪੰਥਪ੍ਰੀਤ ਸਿੰਘ ਭਾਜੀ ਅਤੇ ਹੋਰ ਇਹਨਾਂ ਨੇ ਜਿਹੜੇ ਅੰਗ ਉੱਥੋਂ ਚੱਕ ਕੇ ਇਨ ਪ੍ਰੋਸੈਸ਼ਨ ਦੇ ਤੌਰ 'ਤੇ ਕੋਟਪੂਰਾ ਚੌਂਕ ਪਹੁੰਚ ਗਏ। ਦੇਖੋ ਇਨੀਸ਼ੀਅਲੀ ਸਾਡੀ ਜਿਹੜੀ ਫਸਟ ਜਿਹੜਾ ਸੀ ਇਨੀਸ਼ੀਅਲੀ ਜਦ ਅਸੀਂ ਇਹ ਕੰਮ, ਦੇਖੋ ਸਾਡੀ ਸਿੱਟ ਹੈ ਜਿਹੜੀ ਇਹ ਨਵੰਬਰ 'ਚ ਬਣੀ ਹੈ, ਨਵੰਬਰ 1st ਵੀਕ ਔਫ ਮਲਕੇ ਤੋਂ ਬਾਅਦ ਬਣੀ ਸੀ, ਮਲਕੇ ਲਾਸਟ ਸੀ, ਅਤੇ ਉਦੋਂ ਪਹਿਲਾਂ ਜਿਹੜੀ ਤਫਤੀਸ਼ ਹੈ ਉਹ ਫਰੀਦਕੋਟ ਡਿਸਟ੍ਰਿਕਟ ਕਰ ਰਿਹਾ ਸੀ ਅਤੇ ਅਸੀਂ ਅਸਿਸਟ ਕਰਦੇ ਸੀ ਸੁਖਮਿੰਦਰ ਸਿੰਘ ਮਾਨ SSP ਦੇ ਉੱਤੇ। ਤਾਂ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਸਾਰੇ ਆਪਸ਼ਨਸ ਅਸੀਂ ਐਗਜ਼ੌਸਟ ਕੀਤੇ ਇਨੀਸ਼ੀਅਲੀ, ਅਸੀਂ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਡੰਪਸ ਲਏ ਸੀ, ਕੁਛ ਨੰਬਰਸ ਪਾਕਿਸਤਾਨ ਦੇ ਆਏ ਸੀ ਉਹਨਾਂ 'ਚ, ਠੀਕ ਹੈ ਜੀ। ਕੁਛ ਬੰਦੇ, ਇੱਕ ਬੰਦਾ ਉਸ ਪਿੰਡ 'ਚੋਂ ਕਿਤੇ ਬਾਹਰ ਪੋਰਚੁਗਲ ਪਰਚੁਗਲ ਗਿਆ, ਠੀਕ ਹੈ। ਅਤੇ ਇਹ ਕੋਇੰਸੀਡੈਂਸ ਹੈ ਕਿ ਜਦ ਇਹ ਬੰਦਾ ਬਰਗਾੜੀ ਦਾ ਅਨਕੋਗਨੀਟੋ ਨਿਕਲ ਗਿਆ ਸੀ, ਇਹਨੂੰ ਟਰੇਸ ਕਰਦੇ ਰਹੇ ਤਾਂ ਇਹ ਬਾਹਰ ਚਲਿਆ ਗਿਆ, ਹੈਂਜੀ, ਤਾਂ ਇਹ ਪੁਰਚੁਗਲ ਗਿਆ। ਉਹਨਾਂ ਦਿਨਾਂ 'ਚ ਪਰਮਜੀਤ ਸਿੰਘ ਪੰਮਾ ਜਿਹੜਾ ਸਿੱਖ ਫੋਰ ਜਸਟਿਸ ਵਾਲਾ, ਹੀ ਵਾਜ਼ ਆਲਸੋ ਦੇਅਰ ਡਿਟੇਨਡ ਬਾਏ ਪੁਰਚੁਗਲ ਪੁਲਿਸ, ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਠੀਕ ਹੈ। ਤੋ ਇਹੀਆਂ ਚੀਜ਼ਾਂ ਪਰ ਸਾਨੂੰ ਇਹਨੂੰ ਅਸੀਂ ਤਹਿਕੀਕਤ ਕੀਤੀ ਹੈ ਉਸ ਸਮੇਂ 'ਚ, ਪਰ ਅੱਗੇ ਨਹੀਂ ਕੋਈ ਸਾਡੀ ਗੱਲ ਕੋਈ ਮਤਲਬ ਨਹੀਂ ਇਹਨਾਂ ਦਾ ਬਣਾ। ਸੈਕਿੰਡ ਇਸ਼ੂ ਜਿਹੜੀ ਸੀ ਰੁਪਿੰਦਰ ਖਾਲਸਾ ਦੇ ਜਿਹੜੇ ਬ੍ਰਦਰ ਸੀ, ਜਦ ਅਸੀਂ ਅੰਗ ਲੱਭ ਰਹੇ ਸੀ ਵੀ ਕੌਣ ਲੈ ਗਿਆ ਕਿਤੇ, ਤਾਂ ਇਹਨਾਂ ਦੋਨਾਂ ਦੀ ਟੌਕ ਆਈ ਸੀ, ਫਿਰ ਇਹਨਾਂ ਨੂੰ ਵੀ ਅਸੀਂ ਕੰਕਲੂਜਨ 'ਤੇ ਲੈ ਕੇ ਗਏ ਹਾਂ, ਅਲਟੀਮੇਟਲੀ ਕੋਰਟ ਦੇ ਅੱਗੇ ਪੇਸ਼ ਕੀਤੇ ਨੇ, ਜਿੱਥੋਂ ਇਹਨਾਂ ਨੇ ਕਹਿਤਾ ਅਸੀਂ ਨਹੀਂ ਕਰਵਾਉਣਾ ਓਕੇ। ਫਿਰ ਹੋਰ ਵੀ ਕੁਛ ਇਸੇ ਉਹਦੇ ਵਿੱਚ ਸਮ ਅਦਰ ਸਿੱਖ ਪ੍ਰਚਾਰਕ ਵੀ ਆ ਗਏ ਰਡਾਰ ਦੇ ਵਿੱਚ, ਉਹਨਾਂ ਤੋਂ ਵੀ ਅਸੀਂ ਹੌਲੀ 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 ਪੁੱਛਗਿੱਛ ਕਰਦੇ ਅੱਗੇ ਕੰਕਲੂਜਨ 'ਤੇ, ਤੋ ਐਗਜ਼ੌਸਟ ਕਰਦੇ ਚਲੇ ਗਏ। ਅਤੇ ਅਲਟੀਮੇਟਲੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਅੱਜ ਵੀ ਦੱਸ ਰਿਹਾ, ਮੈਨੂੰ ਇਹ ਕਹਿਣ 'ਚ ਕੋਈ ਉਹ ਨਹੀਂ ਹੈ ਕਿ ਮੌੜ ਬਲਾਸਟ ਤੋਂ ਬਾਅਦ ਸਾਡੇ ਸਿੱਟ ਦੇ ਕੰਨ ਟੂਵਰਡਸ ਡੇਰਾ ਖੜ੍ਹੇ ਹੋਏ ਨੇ, 1 Number 2। ਉਸ ਤੋਂ ਬਾਅਦ ਮੈਂ ਦੱਸਿਆ ਸੀ ਕੁਛ ਸਾਡੇ ਕੋਲ ਇਨਫੋਰਮੇਸ਼ਨ ਟਿਟਬਿਟਸ ਮੇ ਦੇ ਵਿੱਚ ਆ ਗਈ ਸੀ 17 'ਚ, ਐਂਡ ਸਾਡੀ ਜਿਹੜੀ ਤਫਤੀਸ਼ ਨੂੰ ਵਿੰਗਸ ਮਿਲੇ ਨੇ ਉਹ 25 ਅਗਸਤ 2017, ਜਿਸ ਦਿਨ ਪੰਚਕੂਲੇ ਦੀਆਂ ਘਟਨਾ ਹੋਈਆਂ ਨੇ, ਉਸ ਤੋਂ ਬਾਅਦ ਮਿਲੇ ਨੇ। ਅਤੇ ਉਸ ਤੋਂ ਬਾਅਦ ਸਾਡੀ
ਜਿਹੜੀ ਹੈ ਸਿੱਟ ਨੂੰ ਪੂਰਾ ਮਤਲਬ ਅਸੀਂ ਫੁੱਲ ਸਪੀਡ ਨਾਲ ਕਰਕੇ ਸਾਡੀ ਸਿੱਟ ਦੀਆਂ ਕਾਮਯਾਬੀਆਂ ਜਿਹੜੀ ਸਾਡੀ 2-2.5 ਸਾਲ ਦੀ ਮਿਹਨਤ ਸੀ ਉਹ ਰੰਗ ਲਿਆਉਣ ਲੱਗੀ ਹੈ। ਕਹੀਆਂ ਕਹੀਆਂ ਫਿਰ ਹੁਣ ਤਾਂ ਐਸਟੈਬਲਿਸ਼ ਹੋ ਗਿਆ ਕਿ ਜਿਹੜੇ ਬੰਦਿਆਂ ਨੇ ਇਹ ਪਰਪੀਟਰੇਟ ਕੀਤਾ ਹੈ, ਜਿਹੜੇ ਬੰਦਿਆਂ ਨੇ ਇਹਨਾਂ ਨੂੰ ਸਾਡੀ ਹੁਣ ਤਫਤੀਸ਼ ਦੇ ਮੁਤਾਬਕ ਜੋ ਕਿ ਮੈਂ ਜਸਟਿਸ ਸਾਹਿਬ ਨੂੰ ਵੀ ਅਤੇ ਸਰਕਾਰ ਨੂੰ ਵੀ ਅਤੇ CBI ਨੂੰ ਭੇਜੀ ਹੈ ਸਾਡੀ ਸਿੱਟ ਦੀ ਰਿਪੋਰਟ, ਉਹਦੇ ਮੁਤਾਬਕ ਮਹਿੰਦਰਪਾਲ ਬਿੱਟੂ ਜੋ 45 ਮੈਂਬਰੀ ਕਮੇਟੀ ਹੈ, ਹਾਂਜੀ, ਅਤੇ ਆ ਜਿਹੜੇ ਉਹਦੇ ਹੋਰ ਬੰਦੇ ਸੀ ਜਿਹੜੇ ਕੋਟਕਪੂਰਾ ਏਰੀਆ ਦੇ ਪ੍ਰੇਮੀਜ਼ ਨੇ, ਇਹਨਾਂ ਦਾ ਕਾਰਨ ਵੀ ਦੱਸਤਾ ਸੀ ਵੀ ਉੱਥੇ ਮੌਕੇ ਦੀ ਮੌਕੇ ਇਹਨਾਂ ਦਾ ਮਾਝੀ ਦਾ ਦੀਵਾਨ ਲੱਗੇ ਨੇ ਜਿਹੜਾ ਉਹਦਾ ਕੌਜ਼ ਆਫ ਇਮੀਡੀਏਟ ਕੌਜ਼ ਆਫ ਕੰਸਰਨ। ਨਹੀਂ ਗਿਆ, ਇਹ ਤੁਹਾਡੀ ਗਲਤ ਇਨਫੋਰਮੇਸ਼ਨ ਹੈ, ਪਰ ਯੈਸ ਮੈਂ ਨਹੀਂ ਗਿਆ। ਬਰਾੜ ਸਾਹਿਬ ਜਿਹੜੇ ਸਾਬਕਾ ਚੇਅਰਮੈਨ ਨੇ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਦੇ, ਉਹ ਗਏ ਸੀ, ਸਾਡੀ ਪੁਲਿਸ ਟੀਮ ਗਈ ਸੀ ਮੰਨ ਕੇ ਜਿਹੜੇ ਸਾਨੂੰ ਕੁਛ ਮਿਲੇ ਸੀ, ਅਤੇ ਉਹ ਗਾਂਧੀ ਨਗਰ ਜਾ ਕੇ ਜਿਹੜੀ ਇੰਡੀਆ ਦੀ ਫੋਰਮੋਸਟ ਫਰੈਂਸਿਕ ਲੈਬ ਹੈ ਅਤੇ ਯੂਨੀਵਰਸਿਟੀ ਹੈ ਫਰੈਂਸਿਕ ਸਾਇੰਸਿਸ ਦੀ, ਉੱਥੇ ਲੈ ਕੇ ਗਏ ਸੀ ਫੋਰ ਕਲੈਕਸ਼ਨ ਆਫ ਸਾਇੰਟਿਫਿਕ ਐਵੀਡੈਂਸ। ਸਰਕਾਰ ਦੇਖੋ ਕਮਿਸ਼ਨ, ਮੈਂ ਤਾਂ ਆਪਣਾ ਦੱਸਿਆ ਮੈਂ ਹਾਜ਼ਰ ਸੀ ਉੱਥੇ, ਜੋ ਮੈਂ ਇਹੀ ਗੱਲ ਮੈਂ ਕਮਿਸ਼ਨ ਨੂੰ ਕਹੀ ਹੈ, ਠੀਕ ਹੈ, ਇਹ ਤਾਂ ਹੁਣ ਕਮਿਸ਼ਨ ਦੀ ਰਿਪੋਰਟ ਨੂੰ ਐਨਾਲਿਸਿਸ ਹੈ ਨਾ ਜੀ, ਸਰਕਾਰ ਅਤੇ ਕਮਿਸ਼ਨ ਕਿਵੇਂ ਲੈਂਦਾ ਉਹਨਾਂ ਨੂੰ ਤਾਂ ਮੇਰਾ ਨਹੀਂ, ਮੈਂ ਤਾਂ ਆਪਣੀ ਗੱਲ ਕਰੀ ਹੈ ਅਤੇ ਮੈਂ ਉੱਥੇ ਜੋ ਦੇਖਿਆ ਉਹ ਦੱਸਿਆ। ਹੁਣ ਗਵਰਨਮੈਂਟ ਅਤੇ ਕਮਿਸ਼ਨ ਦਾ ਆਪਣਾ ਅਧਿਕਾਰ ਖੇਤਰ ਹੈ, ਕਮਿਸ਼ਨ ਜਸਟਿਸ ਸਾਹਿਬ ਨੇ, ਹਾਂਜੀ, ਉਹਨਾਂ ਨੇ ਆਪਣਾ ਦਿੱਤੀ ਹੈ ਰਿਪੋਰਟ, ਉਹਨਾਂ ਕੋਲ ਮੇਰੇ ਤੋਂ ਬਿਨਾਂ ਹੋਰ 50 ਰਿਪੋਰਟਾਂ ਆਈਆਂ ਹੋਣਗੀਆਂ, ਤਾਂ ਉਹਨਾਂ ਨੇ ਆਪਣਾ ਮਾਇੰਡ ਅਪਲਾਈ ਕਰਕੇ ਦਿੱਤਾ। ਹੁਣ ਗਵਰਨਮੈਂਟ ਉਹਦੇ 'ਚ ਆਪਣਾ ਅਪਲਾਈ ਮਾਇੰਡ ਕਰ ਰਹੀ ਹੈ, ਤਾਂ ਅਲਟੀਮੇਟਲੀ ਜੋ ਹੋਊਗਾ ਅਸੀਂ ਤਾਂ, ਅਸੀਂ ਤਾਂ ਗਵਰਨਮੈਂਟ ਸਰਵੈਂਟ, ਅਸੀਂ ਤਾਂ ਪਾਬੰਦ ਹਾਂ, ਆਏ ਹਾਂ, ਪੁਲਿਸ ਦਾ ਮਰਾਲ ਬੜੇ ਕਾਰਨ ਹੈ, ਇਹ ਠੀਕ ਹੈ, ਓਵਰਆਲ ਪੁਲਿਸ ਨੂੰ ਜਦ ਕਿਤੇ ਕੋਈ ਅਨਸੇਵਰੀ ਆਈਆਂ ਗੱਲਾਂ ਜਾਂ ਝੱਲਣੀਆਂ ਪੈਂਦੀਆਂ ਨੇ, ਪਰ ਇਹ ਪੰਜਾਬ ਪੁਲਿਸ ਹੈ, ਇਹਦਾ ਮਰਾਲ ਛੋਟੀਆਂ ਮੋਟੀਆਂ ਗੱਲਾਂ ਨਾਲ ਛੇਤੀ ਡਿੱਗਦਾ ਨਹੀਂ ਹੈ। ਇਹ ਪੁਲਿਸ ਨੇ ਬੜੇ ਵੱਡੇ ਵੱਡੇ ਅੱਜ ਦੇ ਨਹੀਂ ਹੈਗੇ, ਬਹੁਤ ਪਹਿਲਾਂ ਤੋਂ ਮੁਹਿੰਮਾਂ ਨੂੰ ਇੱਥੇ ਟੈਕਲ ਕੀਤਾ, ਅਤੇ ਆਈ ਥਿੰਕ ਪੰਜਾਬ ਪੁਲਿਸ ਰੈਜ਼ੀਲੀਐਂਟ ਹੈ, ਉਹ ਝੱਲ ਲੈਂਦੀ ਹੈ ਅਤੇ ਅੱਗੇ ਵਧਣ ਦੀ ਕਾਰਜਸ਼ੀਲ ਹੈ। ਇਹ ਜੁੜੇ ਹੋਏ ਨੇ, ਅਸੀਂ ਹਾਲੇ ਵੀ ਲੱਗੇ ਹੋਏ ਹਾਂ। ਕਾਰਜਸ਼ੀਲ ਕਾਂਗਰਸ ਦੇ ਉੱਤੇ ਜਿਹੜੇ ਉਹ ਸੀਗੇ ਉਮੀਦਵਾਰ ਸੀਗੇ ਜੱਸੀ, ਉਹਨਾਂ ਦਾ ਕੁਛ, ਉਹਨਾਂ ਨੂੰ ਵੀ ਅਸੀਂ ਪੁੱਛਿਆ, ਉਹਨਾਂ ਦਾ ਬਿਆਨ ਲਿਆ ਹੋਇਆ, ਉਹਨਾਂ ਨੂੰ ਹੋਰ ਵੀ ਜੇ ਲੋੜ ਪਈ ਤਾਂ ਜ਼ਰੂਰ ਪੁੱਛਗਿੱਛ ਕਰਾਂਗੇ, ਬਟ ਐਟ ਦਿਸ ਸਟੇਜ ਜਿਹੜੀ ਉਹਦੇ ਮੋੜ ਦੇ ਵਿੱਚ ਸਾਡੀ ਤਫਤੀਸ਼ ਇੱਥੇ ਤੱਕ ਪਹੁੰਚੀ ਹੈ ਕਿ ਜਿਹੜੀ ਪਹਿਲਾਂ ਗੱਡੀ ਅਨਆਡੈਂਟੀਫਾਈਡ ਸੀ ਉਹ ਗੱਡੀ ਅਸੀਂ ਆਈਡੈਂਟੀਫਾਈ ਕਰਤੀ, ਜਿਹੜੀ ਵਰਕਸ਼ਾਪ ਤਿਆਰ ਹੋਈ ਉਹ ਕਰਤੀ, ਕਿਹੜੇ ਬੰਦਿਆਂ ਨੇ ਤਿਆਰ ਕੀਤੀ ਉਹ ਕਰਤੀ ਹੈ, ਬਟ ਉਸ ਵਰਕਸ਼ਾਪ ਦਾ ਇੰਚਾਰਜ ਅਤੇ ਜਿਹੜੇ ਬੰਦੇ ਉੱਥੇ ਆਉਂਦੇ ਸੀ ਉਹ, ਉਹਨਾਂ ਨੂੰ ਅਸੀਂ ਦੋਨਾਂ ਤਿੰਨਾਂ ਨੂੰ ਕੀਤਾ, ਉਹ ਅਸੀਂ ਜ਼ਰੂਰ ਕਰਦੇ।